अज असी पहुंचे हैं पिंड बहमन जस्सा, तहसील तलवंडी साबो, डिस्ट्रिक्ट बठिंडा, पंजाब। सरपंच लखविंदर सिंह जी दे खेत ते पिछले साल दो तीन सालों तो मालवे दे एरिए च नरमा बुरी तरह फेल हो रहे सी। दो साल पहला गुलाबी सुंडी ने इन्ना अटैक किया सी भी किसी तो भी चगाई 5-10 किलो भी चौड़ियां नहीं चौदियां, लोग बाहण नूं तैयार सी। पिछले साल वड्डा अटैक करता वाइट फ्लाई ने, तो ये नरमे का ही एरिया, तो नरमे बिना कोई हल नहीं हो सकता। एरिए झोना लाया जिहड़े वीर ने, मैनूं लगदी कई झोने तो चाहिए छिट्टे नहीं लियाने, पानी 3 नंबर 4 नंबर तक पानी है। तो पर सरपंच साहब नूं असीं पिछले साल प्रेरिया भी सरपंच साहब पिछले साल भी नरमा ठीक हो गया सी, भी नरमा लाओ असीं तुहाडे नाल बिजाई तो ला के तो चगाई तो खड़ांगे। तो नरमा तकरीबन सानूं बीज सी भी 8 क्विंटल तो उपर उपर दड़ा पाऊगा, हो सकता सानूं बीज दा जिहे जे नरमे की पोजिशन अज हो सकता ये 10 क्विंटल की भी एवरेज आ जाए। तो सरपंच साहब के जवानी गल्ला असी मेरा ख्याल बिजाई तो ला के अज तक ये खेत च खड़े हैं। ये असी मैगनीशियम पवाया, जिंक भी पवाया, सल्फर भी पवाया, थोड़ी घनी मतलब लेबर की कमी करके नदीना की प्रॉब्लम रही खेत च। चलो अगले साल तो होर ठीक हो जूगा। सरपंच साहब के जवानी गल्ला करते हैं, सरपंच साहब थोड़ा नरमा किवें है जी? सत श्री अकाल जी, मैं लखविंदर सिंह। तो साड़ा नरमा ही अगे मगले साल तो कोई एडा चंगा नहीं सीगा, तो इस साल थोड़े कंपनी नाल जुड़न करके मॉडर्न कंपनी नाल साडा मगरले साल भी कुछ ठीक हो गया सी नरमा। तो ऐतकी तो असी उम्मीद सी जिन्होंने कहा कि 20 क्विंटल 20 बड़ उत्ते टपावे, मैं तो ऐसी भी नहीं होना गा, पर हुण जो वेख रहे हैं हुण तो सानू आपदा जी लगता खेत जाके, तो बहुत वधिया नरमा होया। इन्हां दीआं स्प्रेयां इन्हां ने खेत चा के सानू दस्सिया भी आह करना है, असीं इन्हां दे मुताबक ही चले हैं। तो मुताबक ही सारा नरमा हुण बहुत वधिया फुटा, तो बहुत वधिया झाड़ दे रहा है, कोई ऐसा कोई बीमारी नहीं ना ही कोई सुंडी आई है, तो वधिया चली जाए। नरमा सरपंच साहब तुसीं चुगना शुरू करता होना है? हाँ जी। चुनी किन्ना नरमा चुग लैंदी है? एक चुनी जी 50 तो लैके 60-70 किलो तक चुगी जाती है जी। अच्छा, एक चुनी लग गई सारी किन्नी करेंगी? हाँ जी, एक चुनी तकरीबन कुछ आ 3 किले रह गया जी, कुछ उधर 2 वारी चुग लिया जी, तो बाकी 1 करी चुग लिया। अच्छा, अंदाजा किन्ना किले का लै रहा है? ਸਾਡਾ ਇਹ 12.5 ਮਣ ਔਸਤ ਪਈ ਹੈ ਜੀ ਤੱਕਰ ਤਾਂ ਜੀ, ਜਿਹੜਾ ਚੁਗਿਆ ਹੁਣ। ਹਾਂਜੀ ਹਾਂਜੀ, ਹੁਣ ਵੱਧ ਵੀ ਸਕਦਾ ਜੀ, ਕਿਉਂ ਪਹਿਲਾਂ ਘੱਟ ਖਿੜਿਆ ਹੋਣਾ ਹੁਣ ਜ਼ਿਆਦਾ ਖਿੜਿਆ ਹੋਇਆ? ਹਾਂਜੀ ਹਾਂਜੀ ਹਾਂਜੀ, ਇਹ ਚੋਣੀ 'ਚ ਹੁਣ ਵੱਧ ਵੀ ਹੋ ਸਕਦਾ? ਵੱਧ ਵੀ ਜ਼ਿਆਦਾ, ਤਾਂ ਹੀ ਤਾਂ ਅਸੀਂ ਕਹਿ ਰਹੇ ਹਾਂ ਪਿੱਛੇ ਹੋਊਗਾ 10-12 ਮਣ ਨਰਮਾ ਪਿੱਛੇ ਵੀ ਹੋਊਗਾ, ਪਿੱਛੇ ਵੀ ਹੋਊਗਾ ਜੀ ਉੱਥੇ। ਆਹ ਚੋਣੀ ਦਾ 15 ਮਣ ਤੋਂ ਕਿੱਲਾ ਹੋਣੀ ਉੱਪਰ ਟੱਪੂਗਾ। ਹਾਂਜੀ, ਅਤੇ ਆਪਾਂ ਜਿਹੜੀਆਂ ਸਭ ਤੋਂ ਵੱਡੀ ਸਮੱਸਿਆ ਆਉਂਦੀ ਹੈ ਲੇਬਰ ਦੀ, ਜੇ ਲੇਬਰ ਦੀ ਦਿਹਾੜੀ ਨਾ ਪਵੇ 500 ਰੁਪਇਆ ਘੱਟੋ ਘੱਟ, ਤਾਂ ਕੋਈ ਚੁਗਣ ਦਾ ਫਾਇਦਾ ਨਹੀਂ। ਅਤੇ ਆਪਾਂ ਲੇਬਰ ਨਾਲ ਗੱਲ ਕਰਦੇ ਹਾਂ ਵੀ ਇਹ ਨਰਮੇ ਤੋਂ ਕਿੰਨਾ ਕੁ ਸੰਤੁਸ਼ਟ ਹੈ ਅਤੇ ਕਿੰਨਾ ਕੁ ਚੁਗ ਲੈਂਦੇ ਹੈ ਦੱਸੋ ਗੁੱਡੇ। ਹਾਂ ਗੁੜੀਆ, ਸਹੀ ਸਹੀ ਦੱਸੋ, ਸਾਰੀਆਂ ਦੱਸ ਦਿਓ ਭਾਈ, ਕੋਈ ਹਾਂ ਹਾਂ ਕਿੰਨਾ ਕੁ ਨਰਮਾ ਚੁਗ ਲੈਂਦੇ ਹੈ? 50-60 ਕਿਲੋ? ਹਾਂ ਆ ਲਾ, ਹਾਂ 50 ਚਗਾਈ ਚ ਕਿਵੇਂ ਆ ਨਰਮਾ? ਕਾਣਾ ਕੂਣਾ ਤਾਂ ਨਹੀਂ? ਨਹੀਂ ਜੀ, ਬਹੁਤ ਵਧੀਆ ਨਰਮਾ। ਤੇ ਵੱਧ ਤੋਂ ਵੱਧ ਚੋਣੀ ਨੇ ਕਿੰਨਾ ਵੀ ਚੁਗਿਆ ਕਿਸੇ ਨੇ ਇੱਕ ਦਿਨ? 70-75 ਕਿਲੋ ਵੀ ਚੁਗਿਆ? ਤੇ ਮੇਰਾ ਖਿਆਲ ਤੁਹਾਡਾ ਹੋਰ ਕਿਤੇ ਜਾਣ ਨੂੰ ਜੀ ਨਹੀਂ ਕਰਦਾ ਨਾ, ਵੀ ਇਹ ਖੇਤੀ ਚੁਗੀ ਜਾ ਗਏ ਸੀ? ਸਾਰੇ ਸੰਤੁਸ਼ਟ ਆ ਜੀ? ਹਾਂਜੀ, ਸਾਰੀ ਲੇਬਰ ਖੁਸ਼ ਆ? ਹਾਂਜੀ, ਇਹ ਝੂਠ ਤਾਂ ਨਹੀਂ ਮਾਰਦੇ ਸੀ ਕਿਤੇ? ਕਿਉਂ ਇਹ ਵੀਡੀਓ ਸਾਰੇ ਜਾਣੀ, ਅਗਲਾ ਕਹਿੰਦਾ ਵੀ ਹਾਂ ਬਿਲਕੁਲ ਸੱਚ ਦੱਸਣਾ, ਕਿਉਂ ਆਂਢ ਗੁਆਂਢ ਦੇ ਪਿੰਡਾਂ ਦੇ ਆ ਜਾਂਦੇ ਵੀ ਸਾਡਾ ਤਾਂ ਸਾਰਾ ਗਾਣਾ ਝੂਠ ਮਲਾਈ ਜਾਂਦੇ ਹੋ, ਅਤੇ ਜੇ ਸੱਚ ਹੈ ਵੀ ਇਹਨਾਂ ਨਾਲ 50-50 ਕਿਲੋ ਚੁੱਕ ਲੈਂਦੇ ਹੋ? ਹਾਂਜੀ, 50-55-60 ਤੱਕ ਜਿੰਨੀ ਮਿਹਨਤ ਹੈ ਕਿਸੇ ਦੀ, ਉਹ ਤਾਂ ਸਾਰਾ ਬੰਦੇ ਦਾ ਹੁੰਦਾ, ਕੋਈ ਬੰਦਾ ਵੱਧ ਚੁੱਕ ਲੈਂਦਾ ਘੱਟ ਚੁੱਕ ਲੈਂਦਾ। ਅਤੇ ਅੱਛਾ ਜੀ, 19 ਮਣ ਤੱਕ ਵੀ? ਹਾਂਜੀ, ਚੁੱਕਤਾ। ਓਕੇ, ਅਤੇ ਜਿਹੜਾ ਬੰਦਾ ਮੇਨ ਇਹਨਾਂ ਸਮਝਦਾ ਉਹ ਤਾਂ ਪਿੰਡ ਬਹਿਮਨ ਜੱਸਾ ਸਿੰਘ ਜੀ, ਤਹਿਸੀਲ ਤਲਵੰਡੀ ਸਾਬੋ ਦਾ। ਸਾਡੀ ਐਤਕੀ ਨਰਮਾ ਬਹੁਤ ਸੋਹਣਾ ਜੀ, ਪਿਛਲੀ ਵਾਰ ਸਾਡੀ ਸੁੰਡੀ ਨੇ ਨਰਮਾ ਸਾਰਾ ਖਰਾਬ ਕਰਤਾ ਸੀਗਾ ਜੀ, ਪਰ ਨਰਮਾ ਹੋਇਆ ਜੀ ਸਾਡਾ ਜੀ, ਡਾਕਟਰਾਂ ਦੀ ਬਕੌਲਤ ਨਰਮਾ ਬਹੁਤ ਸੋਹਣਾ ਹੋਇਆ। ਸਪਰੇਹਾਂ ਸਾਰਾ ਕੁਛ ਇਹਨਾਂ ਦੀਆਂ ਸੀਗੀਆਂ ਜੀ, ਜਦੋਂ ਸਪਰੇਅ ਕਰਦੇ ਸੀਗੇ ਜੀ ਘੋਲ ਸਾਰਾ ਕੁਛ ਸਾਫ਼ ਕਰਕੇ ਆਪ ਦੇ ਕੇ ਜਾਂਦੇ ਸੀਗੇ ਸਾਨੂੰ ਜੀ, ਕੋਲੇ ਖੜ੍ਹ ਕੇ ਸਪਰੇਅ ਕਰਾਉਂਦੇ ਸੀਗੇ ਜੀ।
ਤੁਸੀਂ ਨਰਮੇ ਤੋਂ ਸੰਤੁਸ਼ਟ ਹੋ? ਹਾਂਜੀ ਖੁਸ਼ ਹਾਂ ਜੀ। ਕਿਸਾਨਾਂ ਨੂੰ ਮੈਸੇਜ ਦਿੰਦੇ ਹਾਂ ਵੀ ਸਾਡੀ ਮਾਡਰਨ ਕ੍ਰੋਪ ਕਿਹੜੀ ਕਮੀ ਨਾਲ ਜੁੜਨਾ ਚਾਹੀਦਾ? ਨਰਮੇ ਨਾਲ ਜੁੜਨਾ ਚਾਹੀਦਾ ਜੀ, ਖੇਤੀ ਨਾਲ ਜੁੜਨਾ, ਕੰਪਨੀ ਨਾਲ ਜੁੜਨਾ ਚਾਹੀਦਾ, ਕੰਪਨੀ ਨਾਲ ਵੀ ਜੁੜਨਾ ਚਾਹੀਦਾ। ਕੰਪਨੀ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਆਈ? ਨਾ ਜੀ, ਕੋਈ ਕੰਪਲੇਂਟ ਨਹੀਂ ਜੀ। ਕਿਉਂ ਜੀ, ਖੁਸ਼ ਆ ਨਰਮੇ ਤੋਂ? ਹਾਂਜੀ, ਚਲੋ ਆ ਸਰਪੰਚ ਜੀ ਸਾਹਿਬ ਤੋਂ ਪੁੱਛਦੇ ਹਾਂ। ਅਸੀਂ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਸਨਮਾਨ ਚਿੰਨ ਦਿੰਦੇ ਹਾਂ ਅਤੇ ਸਰਪੰਚ ਸਾਹਿਬ ਨਾਲ ਗੱਲ ਕਰਦੇ। ਸਰਪੰਚ ਸਾਹਿਬ, ਗੁਆਰੇ ਦੀ ਫਸਲ ਕਿਵੇਂ ਆ ਤੁਹਾਡੇ? ਇਹਦੀ ਗੁਆਰਾ ਵੀ ਲਾਇਆ ਤੁਸੀਂ? ਗੁਆਰਾ ਜੀ ਮਗਰਲੇ ਸਾਲ ਤਾਂ ਅਸੀਂ ਵਾਹ ਹੀ ਦਿੱਤਾ ਸੀ। ਐਤਕੀ ਵੀ ਸਾਨੂੰ ਉਮੀਦ ਸੀਗੀ ਵੀ ਐਤਕੀ ਲਾਇਆ ਸੀ ਵਾਹਾਂਗੇ, ਹਾਂਜੀ, ਪਰ ਜਸਪਾਲ ਸਿੰਘ ਦੇ ਆਉਣ ਕਰਕੇ ਵੀ ਅਸੀਂ ਤੁਹਾਨੂੰ ਸਪਰੇਆਂ ਦਿੰਦੇ ਹਾਂ ਦੋ ਤਿੰਨ, ਮੈਂ ਯਾਰ ਕਿੱਥੇ ਸਪਰੇਆਂ ਗੁਆਰੇ 'ਤੇ ਕਰਾਂਗੇ, ਪਰ ਨਹੀਂ ਉਹ ਸਪਰੇਆਂ ਜਿਵੇਂ ਇਹਨਾਂ ਨੇ ਕਿਹਾ ਸੀ ਉਵੇਂ ਅਸੀਂ ਦੋ ਕਰਤੀਆਂ ਅਤੇ ਗੁਆਰਾ ਮੈਨੂੰ ਐਂ ਲੱਗਦਾ ਨਰਮੇ ਨੂੰ ਵੀ ਛੱਡ ਸਕਦਾ ਜੀ। ਵੀ 10 ਕੁਇੰਟਲ ਤੱਕ ਵੀ ਹੋ ਸਕਦਾ? ਹਾਂਜੀ ਹਾਂਜੀ, 10 ਕੁਇੰਟਲ ਫਲੀਆਂ ਹੀ ਫਲੀਆਂ ਦੇਣੀਆਂ ਜੀ, ਮੈਂ ਥੱਲੇ ਤੋਂ ਲਾ ਕੇ ਤਾਂ ਤੱਕ ਫਲੀਆਂ ਹੀ ਫਲੀਆਂ। ਹਾਂਜੀ ਹਾਂਜੀ, ਹਾਂ ਕਿਸਾਨ ਵੀਰੋ, ਗੁਆਰੇ ਦੀ ਖੇਤੀ ਵੀ ਨਰਮੇ ਤੋਂ ਵੀ ਵਧੀਆ ਹੋ ਸਕਦੀ ਹੈ। ਸਿਰਫ ਇਹਨਾਂ ਨੂੰ ਅਸੀਂ ਦੋ ਤਿੰਨ ਫੰਗੀਸਾਈਡ ਸਪਰੇਆਂ ਕਰਾਈਆਂ ਅਤੇ ਤੇਲੇ ਵਾਲੀਆਂ ਕਰਾਈਆਂ ਅਤੇ ਨਦੀਨ ਵਾਲੀ ਦਵਾਈ ਵੀ ਉੱਤੇ ਕਰਤੀ, ਜਿਹੜੀ ਨਰਮੇ ਦੇ ਨਦੀਨ ਵਾਲੀ ਕਰਦੇ ਹਾਂ। ਨਦੀਨਾਂ ਤੋਂ ਵੀ ਰਹਿਤ ਹੋ ਗਿਆ, ਨਰਮੇ ਦੀ ਉਮੀਦ ਆ ਵੀ 8 ਕੁਇੰਟਲ ਤੋਂ ਲਾ ਕੇ 10 ਕੁਇੰਟਲ ਗੁਆਰਾ ਹੋਊਗਾ। ਗੁਆਰੇ ਵਾਲੇ ਸਾਂ ਗਾਂ ਸਰੋਂ ਲਵਾਵਾਂਗੇ, ਸਰੋਂ 'ਚ ਵੀ ਸਾਰਾ ਕੁਛ ਅਸੀਂ ਜਿਵੇਂ ਪਹਿਲਾਂ ਨਰਮੇ 'ਚ ਪਵਾਇਆ ਗੁਆਰੇ 'ਚ ਪਵਾਇਆ ਉਵੇਂ ਪਾਵਾਂਗੇ। ਸਰੋਂ ਦੀ ਵੀ ਉਮੀਦ ਵੀ ਹੈ, ਸਾਡਾ ਟਾਰਗੇਟ ਹੈ ਅਸੀਂ 12 ਕੁਇੰਟਲ ਲੈ ਕੇ ਚੱਲਾਂਗੇ। ਸਰੋਂ ਦਾ ਝਾੜ 12 ਕੁਇੰਟਲ ਤੋਂ ਉੱਪਰ ਉੱਪਰ ਆਊਗਾ ਅਤੇ ਕਣਕ ਵੀ ਸਰਪੰਚ ਸਾਹਿਬ ਸਾਡੇ ਕਹਿਣ 'ਤੇ ਸਾਰਾ ਕੁਝ ਪਾਉਣਗੇ। ਟਾਰਗੇਟ ਆ ਵੀ ਕਣਕ ਦਾ 60 ਮਣ ਤੋਂ ਉੱਪਰ ਉੱਪਰ ਝਾੜ ਲਵਾਂਗੇ। ਅੱਗੇ ਸਾਡੀ ਟਾਰਗੇਟ 80 ਮਣ ਤੱਕ ਹੁੰਦੇ ਆ, ਚਲੋ ਕਿਤੇ ਮੌਸਮ ਖਰਾਬ ਹੋ ਜਾਵੇ ਕਰਜ਼ੇ ਉਹਦੇ ਕਰਕੇ। 100% ਹੈ ਵੀ ਸਰੋਂ 12 ਕੁਇੰਟਲ ਅਤੇ ਕਣਕ 60 ਮਣ ਅਤੇ ਨਰਮਾ ਤੁਹਾਡੇ ਸਾਹਮਣੇ ਹੀ ਹੈ ਵੀ ਐਵਰੇਜ 10 ਕੁਇੰਟਲ ਤੋਂ ਉੱਪਰ ਆਊਗਾ ਅਤੇ ਗੁਆਰਾ ਵੀ 8 ਤੋਂ 10 ਕੁਇੰਟਲ ਆਊਗਾ। ਧੰਨਵਾਦ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਜੀ। ਥੈਂਕ ਯੂ ਸਰ। ਸਤਿ ਸ਼੍ਰੀ ਅਕਾਲ ਬਾਈ। ਇੱਕ ਮਾਡਰਨ ਕ੍ਰੋਪ ਕੇਅਰ ਕੈਮੀਕਲ ਦਾ ਸਾਡਾ ਪ੍ਰੋਡਕਟ ਆਉਂਦਾ ਹੈਗਾ ਜਾਦੂਗਰ ਦੇ ਨਾਂ 'ਤੇ। ਇਹ ਜਾਦੂਗਰ ਪ੍ਰੋਡਕਟ ਆ ਜਿਹੜਾ, ਮਤਲਬ ਵੀ ਇਹਦਾ ਪ੍ਰੋਡਕਟ ਹੈਗਾ ਵੀ ਕੋਟਨ 'ਤੇ ਬਹੁਤ ਲਾਹੇਵੰਦ ਸਾਬਤ ਹੋਇਆ। ਆਹ ਨਰਮਾ ਹੈਗਾ, ਜਿਵੇਂ ਇਸ ਤਰ੍ਹਾਂ ਕੱਲ੍ਹ ਦਾ ਨਰਮਾ ਤੁਸੀਂ ਦੇਖ ਰਹੇ ਹੋ, ਇਹ ਨਰਮਾ ਨਾ ਹਾਈਟ ਕਰ ਰਿਹਾ ਸੀਗਾ ਅਤੇ ਸਰਪੰਚ ਸਾਹਿਬ ਕਹਿੰਦੇ ਵੀ ਨਰਮਾ ਵਧੀ ਜਾਂਦਾ ਸਾਡਾ ਜ਼ਿਆਦਾ, ਅਤੇ ਮੈਂ ਕਿਹਾ ਆਪਾਂ ਵਧਣੋਂ ਰੋਕ ਲਾਂਗੇ ਆਹ ਨਰਮੇ ਦੇ ਉੱਤੇ ਕਰਾਇਆ ਸੀ ਅਸੀਂ ਇਹ। ਜਾਂ ਤੁਸੀਂ ਤਾਂ ਤੱਕ ਦੇਖ ਸਕਦੇ ਹੋ, ਮਤਲਬ ਵੀ ਇਹ ਬੂਕਿੰਗ ਛੱਡ ਕੇ ਨਾ ਜਿੰਨੇ ਵੀ ਸਾਰੇ ਟਿੰਡੇ ਮਚੋਰ ਹੋ ਗਏ ਅਤੇ ਨਰਮੇ ਨੂੰ ਉੱਥੇ ਰੋਕਤਾ ਨੇ ਵਧਣ ਤੋਂ। ਅਤੇ ਸਰਪੰਚ ਸਾਹਿਬ, ਜਾਦੂਗਰ ਕਰਨ ਤੋਂ ਕਿੰਨੇ ਸੰਤੁਸ਼ਟ ਆ ਤੁਸੀਂ? ਬਿਲਕੁਲ ਜੀ, ਕੱਦ ਕਰੀ ਜਾਂਦਾ ਸੀ ਇਹਦੇ ਨਾਲ, ਕੱਦ ਕਾਫੀ ਰੋੜੇ ਆ, ਨੇੜੇ ਨੇੜੇ ਹੋ ਗਏ, ਟਿੰਡੇ ਵੀ ਬਹੁਤ ਲੱਗੇ ਆ, ਟਿੰਡੇ ਵੀ ਉਤਲੇ ਪੱਕ ਗਏ ਉਹਦੇ ਕਰਕੇ, ਕਿਹੜੇ ਵਾਲੇ ਟਿੰਡੇ ਤੱਕ ਪਾ ਗਏ ਉਹਦੇ ਕਰਕੇ ਉਤਲੇ ਟਿੰਡੇ ਵੀ ਪੱਕ ਗਏ। ਹਾਂ, ਜਾਦੂਗਰ ਨਾਲ ਕਿਸਾਨ ਵੀਰੋ, ਜਿਹੜਾ ਨਰਮੇ ਦੇ ਟਿੰਡੇ ਦਾ ਫਾਸਲਾ ਛੇਤੀ ਘੱਟ ਜਾਂਦਾ ਅਤੇ ਅਰਲੀ ਮਚੋਰ ਹੁੰਦਾ, ਨਰਮੇ ਜਲਦੀ ਟਿੰਡੇ ਪੱਕੇ ਆ ਅਤੇ ਤੁਸੇ ਤੱਕ ਟਿੰਡੇ ਨਰਮਾ ਪਕਾ ਗਿਆ, ਝੁਕਿਆ ਪਿਆ ਜੀ, ਝੁਕਿਆ ਪਿਆ ਨਾ ਕਰਨੀਆਂ। ਜਿਵੇਂ ਹੁਣ ਸਰਪੰਚ ਸਾਹਿਬ ਆ, ਇਹ ਤਾਂ ਦੱਸ ਕੇ ਵਗ ਜਾਂਦੇ ਆ ਵੀ ਆਹ ਕੁਛ ਕਰਨਾ ਆਹ ਕਰਨਾ, ਦੇ ਸਾਥੋਂ ਦਵਾਈ ਮੰਗਾ ਲੈਂਦੇ ਆ ਵੀ ਇੰਨੇ ਕਿੱਲੇ ਆ, ਦੱਸ ਦਿੰਦੇ ਆ। ਉਹ ਤੋਂ ਬਾਅਦ ਇਹਨਾਂ ਦੇ ਮੈਨੇਜਰ ਸਾਹਿਬ ਨੇ, ਇਹ ਜਿਹੜੇ ਮਾਲ ਆ ਇਹਨਾਂ ਦੀ ਖੇਤੀ ਸਾਂਭਦੇ ਨੇ, ਜਿਵੇਂ ਸਾਨੂੰ ਸਰਪੰਚ ਸਾਹਿਬ ਦੱਸ ਗਏ ਅਤੇ ਮੈਂ ਇਹਨਾਂ ਨੂੰ ਉਸ ਹਿਸਾਬ ਨਾਲ ਦਵਾਈ ਦਵੂਈ ਘੋਲ ਕੇ ਪ੍ਰੋਪਰ ਘੋਲ ਬਣਾ ਕੇ ਦੱਸ ਕੇ ਡੋਡਾ ਜਾਂ ਸਾਰਾ ਕੁਛ ਸਮਝਾ ਜਾਂਦਾ ਸੀ, ਇੱਕ ਡਰੰਮ ਇਹਨਾਂ ਦੇ ਕੋਲ ਖੜ ਕੇ ਕਰਾ ਜਾਂਦਾ ਸੀ। ਉਸ ਤੋਂ ਬਾਅਦ ਇਹ ਉਸ ਹਿਸਾਬ ਨਾਲ ਮੂੰਹ ਨਾਲ ਸਪਰੇਆਂ ਕਰਦੇ ਆ ਅਤੇ ਫਿਰ ਉਸ ਹਿਸਾਬ ਨਾਲ ਦਵਾਈ ਪਾ ਲੈਂਦੇ ਸੀ। ਮਤਲਬ ਵੀ ਬੰਦਿਆਂ ਨੇ ਬਹੁਤ ਵਧੀਆ ਨਰਮਾ ਸਾਂਭਿਆ, ਜਿਹਨਾਂ ਸਰਪੰਚ ਸਾਹਿਬ ਦੀ ਸਲਾਘਾ ਅਤੇ ਇਹਨਾਂ ਦੀ ਵੀ ਸਲਾਘਾ, ਮਤਲਬ ਵੀ ਸਾਰਾ ਖੇਤ ਸਰਪੰਚ ਸਾਹਿਬ ਦਾ, ਜਿਵੇਂ ਨਰਮਾ ਝੋਨਾ ਗਵਾਰਾ ਕਿੰਬਲ ਬੰਦਿਆਂ ਨੇ ਠੀਕ ਵਧੀਆ ਖੇਤੀ 'ਤੇ ਨਿਗਾਹ ਰੱਖੀ ਆ ਵੀ ਸਾਰੇ ਮਤਲਬ ਇਸ ਤਰ੍ਹਾਂ ਦੇ ਬੰਦੇ ਹੋਣ ਵੀ ਜਿਹੜੇ ਮਤਲਬ ਵੀ ਧਿਆਨ ਰੱਖਣ ਸਾਰੇ ਪਾਸੇ, ਜਿਵੇਂ ਇਹਨਾਂ ਨੇ ਖੇਤੀ ਦਾ ਧਿਆਨ ਰੱਖਿਆ ਇਸੇ ਤਰ੍ਹਾਂ ਖੇਤੀ ਦਾ ਧਿਆਨ ਰੱਖਣਾ ਚਾਹੀਦਾ। ਸਤਿ ਸ਼੍ਰੀ ਅਕਾਲ ਬਾਈ।